दोस्तों सब तो पहले तो प्यार भरी सत श्री अकाल। पंजाबी लोक गायक हिट गायक जोड़ी सरदार अमर सिंह चमकीला ते बीबा अमरजोत जी दी टोरंटो अखाड़े दी एक याद थोड़े नाल सांझी करते हैं। दोस्तों यह गल 1987 दी है जदों अमर सिंह चमकीला ते बीबा अमरजोत टोरंटो विखे अपना प्रोग्राम पेश करन गए हुए सन। उत्थे ही भारत की सुपर हिट अदाकारा श्री देवी नाल उन्हां दा मेल होया। श्री देवी ते अमर सिंह चमकीला बारे कुछ गल्लां थोड़े नाल सांझियां करांगे। अमर सिंह चमकीला दी पत्नी अमरजोत दी गल करिए तां फरीदकोट दा जिक्र जरूर आउंदा है। बाबा फरीद जी दी नगरी फरीदकोट विखे अमरजोत का बचपन बीतिया। अमरजोत स्कूल समय ही वालीबाल ते डिस्कस थ्रो विच पंजाब लेवल ते नंबर एक खड़ा आ रही सी। अमरजोत दे घर विच संगीत का माहौल होण करके उसकी गायकी च रुचि बचपन तो ही सी। उसके पिता ज्ञानी जी हारमोनीयम के बहुत अच्छे मास्टर सन। अमरजोत की भैन स्वर्गीय इंदिरा कश्मीरी एक चंगी गायिका सी जो गायकी के शुरुआती दिनों विच गायक दिलशाद अख्तर के डैडी कीड़ा खान शकीन नाल गाया करती सी। मेरा पिछला पिंड नंदगढ़ जिला श्री मुक्तसर साहब है। मेरे हिसाब नाल सन 1980-81 की गल होगी जदों माणक साहब का अखाड़ा पिंड बन्नावाली विच लगा होया सी। स्टेज ते कुलदीप माणक ने 2-4 सोलो गीत गाए ते फिर इस स्टेज तो माणक दे स्टेज सैकटरी ने बोलिया कि हुण तुहाडे सामने छोटी उम्र बटियां प्राप्तियां दी मालक हुसन मंदी मलका अमरजोत माणक जी नाल दगाना पेश करेगी। इस समय अमरजोत ने माणक नाल अपना रिकॉर्ड दगाना एक तू हूं मैं एक मैं हूं मां होवे पिंडो बार चुबारा गाया सी। 5-6 साल दी छोटी उम्र विच मैं हे अखाड़ा अपनी छिट्टियां दे दौर ते बैठ के देखिया सी। अमरजोत दा माणक नाल सैट टुट जाण कारण अमरजोत दा डैडी रंगीला जट कोल सैट बनाउण लई लुधियाणे आया सी। उस समय भावें अमरजोत दा सैट रंगीला जट नाल नहीं बन सकिया पर अमरजोत दा डैडी अमरजोत दा चमकीले नाल सैट बनाउण बारे गल करके फरीदकोट अमरजोत कोल चलिया गया। उन्हां ने बब्बी नूं कहा कि मैं चमकीले नाल तेरा सैट बनाउण दीआं गल्लां करके आया हाँ। अमरजोत ने जवाब दिता कि मैं तो चमकीली के सुभाव बारे भोरा नहीं जानती कि वह कहोजा बंदा है। अमरजोत के डैडी ने आख्या कि जे चमकीले का सुभाव माड़ा होया तो असं 5-6 प्रोग्राम ला के उन्होंने छड़ देवे। उस तो बाद अमरजोत उसका भरा पप्पू लुधियाणा आ गए। अमरजोत का पहला प्रोग्राम पिंड बेली बड़ैचन उधर को लग्या। उस प्रोग्राम च किसी स्रोते की आवाज आई सी कि पल्ले वे चमकीले तू पुरजा बहुत वधिया पट के लिया। यह प्रोग्राम का आगाज सी। फिर बाद च दोवां दी रिकॉर्डिंग हुई जिस नाल अमरजोत ते चमकीले दी गुट्टी आसमानी उड़न लगी। कुछ समय बाद 29 मई 1983 नूं फगवाड़ा विखे दोवां दी लव मैरिज हो गई। इस विआह करके दोवां परिवारां च थोड़ा बहुता तराज भी होया पर जल्दी ही सब कुछ ठीक हो गया। अमरजोत ने हीरे जिहे दो बेटियां नूं जन्म भी दिता। एक लड़का जिसका नाम रिपू सी ओह उन्हां दी मौत तो 3 महीने बाद ही पूरा हो गया। वड्डा बेटा जैमन अज साढ़े सारे दियां अखां दे सामने है। अमर सिंह चमकीले जी ने जिथे पिंड सत्तोवाल ढेरी 7 किले जमीन लई हुई सी उत्थे ओह अमरजोत नाल अक्सर खेत जाया करदे सन। उस खेत दे गुआंढ च किसे दी ढाणी खेत विच लगा सी जिथे अमरूदां दे बूटे लगे हुए सन। घर वाले ने दसण मुताबक जदों भी अमरजोत चमकीला जी नाल खेत जाया करदी सी तां ओह अमरूद दे बूटे ते चढ़ के अमरूद जरूर खाया करदी सी। इह अमरूदां दे बूटे हले भी उस खेत कोल ढाणी विच मौजूद हन जिथे चमकीला जी दी जमीन सी। ਉੱਥੇ ਇੱਕ ਖੇਤ ਵਿੱਚ ਬੇਰੀ ਥੱਲੇ ਇੱਕ ਜਗ੍ਹਾ ਸੀ ਜਿੱਥੇ ਅਮਰਜੋਤ ਤੇ ਚਮਕੀਲਾ ਜੀ ਰਿਆਜ਼ ਕਰਿਆ ਕਰਦੇ ਸੀ।
ਅਮਰਜੋਤ ਚਮਕੀਲਾ ਜੀ ਕੋਲ ਪੰਜਾਬੀ ਫਿਲਮ ਇੰਡਸਟਰੀ ਦਾ ਸੁਪਰ ਸਟਾਰ ਅਦਾਕਾਰ ਵਰਿੰਦਰ ਆਪਣੀ ਫਿਲਮ ਪਟੋਲਾ ਲਈ ਗੀਤ ਸਾਈਨ ਕਰਨ ਆਇਆ ਸੀ। ਅਮਰਜੋਤ ਚਮਕੀਲਾ ਜੀ ਸ਼ੂਟਿੰਗ ਵਾਲੇ ਦਿਨ ਭਾਵੇਂ ਵਿਹਲੇ ਨਹੀਂ ਸਨ, ਪਰ ਫਿਰ ਵੀ ਉਹ ਵਰਿੰਦਰ ਦੇ ਕਹਿਣ ਦੇ ਫਿਲਮਾਂ ਵਿੱਚ ਗੀਤ ਕਰਨ ਲਈ ਰਾਜੀ ਹੋ ਗਏ ਸਨ। ਜਿਨ੍ਹਾਂ ਲੋਕਾਂ ਦੇ ਘਰ ਉਸ ਦਿਨ ਪ੍ਰੋਗਰਾਮ ਲੱਗਣਾ ਸੀ ਉੱਥੇ ਚਮਕੀਲਾ ਜੀ ਨੇ ਕਿਸੇ ਹੋਰ ਕਲਾਕਾਰ ਨੂੰ ਭੇਜ ਕੇ ਉਸ ਘਰ 'ਚ ਫ੍ਰੀ ਅਖਾੜਾ ਲਾਉਣ ਬਾਰੇ ਆਖਿਆ ਸੀ। ਮੌਤ ਹੋ ਜਾਣ ਕਾਰਨ ਅਮਰਜੋਤ ਅਤੇ ਚਮਕੀਲਾ ਜੀ ਪਟੋਲਾ ਫਿਲਮ 'ਚ ਆਪਣਾ ਸਟੇਜੀ ਅਖਾੜਾ ਵੀ ਨਹੀਂ ਦੇਖ ਸਕੇ ਸਨ। ਵੈਸੇ ਚਮਕੀਲਾ ਜੀ ਦਾ ਸਾਜੀਆਂ ਨਾਲ ਇਹ ਫਿਲਮ ਦੇਖਣ ਅਤੇ ਸਿਨੇਮੇ 'ਚ ਗੀਤ ਆਉਣ ਵੇਲੇ ਭਾਨ ਸੁੱਟ ਕੇ ਖੁਸ਼ੀ ਮਨਾਉਣ ਦਾ ਪੂਰਾ ਇਰਾਦਾ ਸੀ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਅਮਰਜੋਤ ਨੇ ਰੰਜਨਾ, ਸਵਿਤਾ ਸਾਥੀ ਅਤੇ ਰਣਜੀਤ ਕੌਰ ਨਾਲ ਪਟੋਲਾ ਫਿਲਮ 'ਚ ਬੋਲੀਆਂ ਵੀ ਗਾਈਆਂ ਸਨ। ਇੱਥੇ ਦੱਸਣਾ ਬਣਦਾ ਹੈ ਕਿ ਜੇ ਚਮਕੀਲਾ ਜੀ ਦੀ ਪੰਜਾਬੀ ਫਿਲਮਾਂ 'ਚ ਸ਼ੁਰੂਆਤ ਫਿਲਮ ਪੁੱਤ ਜੱਟਾਂ ਦੇ ਨਾਲ ਹੋਈ ਸੀ ਤਾਂ ਅਮਰਜੋਤ ਦੀ ਪੰਜਾਬੀ ਫਿਲਮਾਂ 'ਚ ਸ਼ੁਰੂਆਤ ਪਟੋਲਾ ਫਿਲਮ ਨਾਲ ਹੋਈ ਸੀ। ਮੁਹੰਮਦ ਸਦੀਕ ਨਾਲ ਕਿਸੇ ਗੱਲੋਂ ਅਣਬਣ ਹੋ ਜਾਣ ਕਰਕੇ ਵਰਿੰਦਰ ਵੱਲੋਂ ਆਪਣੀਆਂ ਆਉਣ ਵਾਲੀਆਂ ਫਿਲਮਾਂ 'ਚ ਅਮਰਜੋਤ ਅਤੇ ਚਮਕੀਲੇ ਨੂੰ ਲਿਆਉਣ ਦਾ ਇਰਾਦਾ ਸੀ। ਵਰਿੰਦਰ ਆਪਣੀ ਫਿਲਮ ਗੁਲਦਸਤਾ 'ਚ ਚਮਕੀਲੇ ਨੂੰ ਬਤੌਰ ਹੀਰੋ ਵੀ ਸਾਈਨ ਕਰ ਚੁੱਕਾ ਸੀ, ਜਿਸ ਵਿੱਚ ਉਸ ਨਾਲ ਹੀਰੋਇਨ ਦਲਜੀਤ ਕੌਰ ਸੀ। ਸੰਨ 1987 ਵਿੱਚ ਵਿਦੇਸ਼ੀ ਟੂਰ ਸਮੇਂ ਟੋਰਾਂਟੋ ਦੇ ਇੱਕ ਸਟੇਜ 'ਤੇ ਅਮਰਜੋਤ ਅਤੇ ਚਮਕੀਲੇ ਨੇ ਹਿੰਦੀ ਫਿਲਮਾਂ ਦੇ ਸੁਪਰ ਸਟਾਰ ਅਦਾਕਾਰ ਅਮਿਤਾਭ ਬੱਚਨ ਨਾਲੋਂ ਜ਼ਿਆਦਾ ਇਕੱਠ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਸੀ। ਇੱਥੇ ਹੀ ਉਸ ਸਮੇਂ ਦੀ ਸੁਪਰ ਸਟਾਰ ਅਦਾਕਾਰਾ ਸ਼੍ਰੀਦੇਵੀ ਚਮਕੀਲੇ ਨੂੰ ਮਿਲਣ ਆਈ ਸੀ ਅਤੇ ਅਮਰਜੋਤ ਅਤੇ ਚਮਕੀਲੇ ਨੇ ਦੇ ਗਾਏ ਦੁਗਾਣੇ ਅਤੇ ਤੁੰਬੀ ਦੀ ਬੀੜ 'ਤੇ ਉਸਨੇ ਡਾਂਸ ਵੀ ਕੀਤਾ ਸੀ। ਚਮਕੀਲੇ ਨੇ ਸ਼੍ਰੀਦੇਵੀ ਨੂੰ ਆਪਣੀ ਪਤਨੀ ਅਮਰਜੋਤ ਨਾਲ ਵੀ ਮਿਲਾਇਆ ਸੀ। ਗਾਇਕੀ ਤੋਂ ਪ੍ਰਭਾਵਿਤ ਹੋ ਕੇ ਸ਼੍ਰੀਦੇਵੀ ਨੇ ਚਮਕੀਲੇ ਨਾਲ ਪੰਜਾਬੀ ਫਿਲਮ ਦਾ ਵਾਅਦਾ ਵੀ ਕੀਤਾ ਸੀ ਜੋ ਪੂਰਾ ਨਹੀਂ ਹੋ ਸਕਿਆ। ਇੱਥੇ ਦੋਸਤੋ ਇਹ ਵੀ ਦੱਸਣਾ ਬਣਦਾ ਕਿ ਸ਼੍ਰੀਦੇਵੀ ਨੇ ਅਮਰ ਸਿੰਘ ਚਮਕੀਲੇ ਨਾਲ ਵਰਿੰਦਰ ਦੇ ਕਹਿਣ 'ਤੇ ਫਿਲਮ ਕਰਨ ਦਾ ਵਾਅਦਾ ਕੀਤਾ ਸੀਗਾ, ਪਰ ਉਹ ਪੂਰਾ ਨਹੀਂ ਹੋ ਸਕਿਆ। ਸੰਨ 1986 ਵਿੱਚ ਅਸੀਂ ਪੰਜਾਬ ਦੇ ਸ਼ਾਹਦੁਲ ਸ਼ਹਿਰ ਮਟੀਲੀ ਸ਼੍ਰੀ ਗੰਗਾਨਗਰ ਰਾਜਸਥਾਨ ਚਲੇ ਗਏ। ਸ਼ਾਹਦੁਲ ਸ਼ਹਿਰ ਤੋਂ 7 ਕਿਲੋਮੀਟਰ ਦੂਰ ਹਾਈਵੇ ਰੋਡ ਹਨੁਮਾਨਗੜ੍ਹ ਦੇ ਉੱਪਰ ਪੈਂਦੇ ਪਿੰਡ ਖੈਰੂਵਾਲ ਵਿੱਚ ਅਮਰਜੋਤ ਅਤੇ ਚਮਕੀਲੇ ਦੇ ਪ੍ਰੋਗਰਾਮ ਦੌਰਾਨ ਗੋਲੀ ਚੱਲੀ ਸੀ, ਜਿਸ ਕਰਕੇ ਪ੍ਰੋਗਰਾਮ ਵਿੱਚੇ ਬੰਦ ਕਰਨਾ ਪਿਆ ਸੀ। ਇਸ ਪ੍ਰੋਗਰਾਮ ਵਿੱਚ ਜਦੋਂ ਕੁਝ ਬੰਦੇ ਚਮਕੀਲੇ ਨਾਲ ਹੱਥੋਂ ਪਾਈ ਹੋਏ ਸਨ ਤਾਂ ਅਮਰਜੋਤ ਨੇ ਗੁੱਸੇ ਵਿੱਚ ਆ ਕੇ ਉਹਨਾਂ ਬੰਦਿਆਂ ਨੂੰ ਧੱਕਾ ਵੀ ਮਾਰਿਆ ਸੀ। ਫਿਰ ਦੋਵੇਂ ਜਣੇ ਗੱਡੀ 'ਚ ਬੈਠ ਕੇ ਸ਼ਾਹਦੁਲ ਸ਼ਹਿਰ ਥਾਣੇ ਚਲੇ ਗਏ ਸਨ। ਉਸ ਸਮੇਂ ਸ਼ਾਹਦੁਲ ਸ਼ਹਿਰ ਦਾ SHO ਤਾਰਾ ਚੰਦ ਹੋਇਆ ਕਰਦਾ ਸੀ ਅਤੇ ਇਸ ਥਾਣੇ 'ਚ ਉਦੋਂ ਮੁਹੰਮਦ ਸਦੀਕ ਅਤੇ ਕੁਲਦੀਪ ਪਾਰਸ ਵੀ ਪਹੁੰਚੇ ਸਨ। ਸੰਨ 1985 'ਚ ਮੇਰੇ ਆਪਣੇ ਸ਼ਾਹਦੁਲ ਸ਼ਹਿਰ ਮਟੀਲੀ ਵਾਰਡ ਨੰਬਰ 4 ਵਿੱਚ ਪਿੰਡ ਘਮਿਆਰਾਂ ਡੱਬ ਵਾਲੀ ਤੋਂ ਬਰਾਤ ਨਾਲ ਅਮਰਜੋਤ ਅਤੇ ਚਮਕੀਲਾ ਪ੍ਰੋਗਰਾਮ ਕਰਨ ਆਏ ਸਨ। ਇਹ ਅਖਾੜਾ 13,000 'ਚ ਬੁੱਕ ਹੋਇਆ ਸੀ। ਅਮਰਜੋਤ ਨੇ ਜਦੋਂ ਇਸ ਪ੍ਰੋਗਰਾਮ ਦੌਰਾਨ ਇੱਕ ਧਾਰਮਿਕ ਗੀਤ ਗਾਇਆ ਕੰਧੇ ਸਰਹੰਦ ਦੀ ਏ, ਤਾਂ ਵਿਆਹ ਵਾਲੀ ਕੁੜੀ ਦੇ ਡੈਡੀ ਜੋ ਉਸ ਸਮੇਂ ਗੁਰਦੁਆਰੇ ਵਿੱਚ ਗ੍ਰੰਥੀ ਸਨ ਉਸ ਸਮੇਂ ਬਹੁਤ ਹੀ ਜ਼ਿਆਦਾ ਇਕੱਠ 'ਚ ਸਟੇਜ 'ਤੇ ਆ ਗਏ ਅਤੇ ਕਿਹਾ, ਕਿਆ ਬਾਤ ਹੈ, ਕੁੜੀ ਦੀ ਆਵਾਜ਼ ਦੇਖੋ ਕਿੰਨੀ ਸੁਰੀਲੀ ਹੈ, ਜਿਵੇਂ ਕੋਇਲ ਦੀ ਆਵਾਜ਼ ਹੁੰਦੀ ਹੈ। ਇੱਕ ਵਾਰ ਜਦੋਂ ਜਲੰਧਰ ਤੋਂ ਹੁਸ਼ਿਆਰਪੁਰ ਰੋਡ 'ਤੇ ਪੈਂਦੇ ਪਿੰਡ ਪਿੱਪਲਾਂ ਵਾਲੀ ਦੇ ਕਿਸੇ ਸਰਦਾਰ ਨੇ ਆਪਣੇ ਅੰਬਾਂ ਦੇ ਬਾਗ 'ਚ ਅਖਾੜਾ ਲਗਵਾਇਆ ਤਾਂ ਅਖਾੜਾ ਖਤਮ ਹੋਣ 'ਤੇ ਅਮਰਜੋਤ ਨੇ ਅੰਬਾਂ ਦੀ ਮੰਗ ਕੀਤੀ ਸੀ। ਘਰ ਵਾਲਿਆਂ ਨੇ ਉਸ ਦਿਨ ਸਪੈਸ਼ਲ ਇਸ ਜੋੜੀ ਨੂੰ ਘਰ ਬੁਲਾਇਆ ਸੀ ਅਤੇ ਅਮਰਜੋਤ ਨੂੰ ਸੂਟ 'ਤੇ ਖਾਣ ਲਈ ਅੰਬਾਂ ਦਾ ਇੱਕ ਗੱਟਾ ਵੀ ਭਰ ਕੇ ਦਿੱਤਾ ਸੀ। ਅਮਰਜੋਤ ਅਤੇ ਚਮਕੀਲਾ ਸੰਨ 1985 ਦੀ ਸ਼ੁਰੂਆਤ 'ਚ ਜਦੋਂ ਹਰਿਮੰਦਰ ਸਾਹਿਬ ਮੱਥਾ ਟੇਕਣ ਗਏ ਸਨ ਤਾਂ ਉਹਨਾਂ ਦੇ ਗਾਏ ਧਾਰਮਿਕ ਗੀਤ ਤਲਵਾਰ ਮੈਂ ਕਲਗੀ ਧਰਦੀ ਹਾਂ ਤੋਂ ਖੁਸ਼ ਹੋ ਕੇ ਉਹਨਾਂ ਨੂੰ ਸਰੋਪਾਓ ਵੀ ਭੇਟ ਕੀਤਾ ਸੀ। ਇੱਥੇ ਦੱਸਣਯੋਗ ਬਣਦਾ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਮੇਂ ਸਮੇਂ 'ਤੇ ਪ੍ਰਸਿੱਧ ਕਲਾਕਾਰਾਂ ਵੱਲੋਂ ਗਾਏ ਧਾਰਮਿਕ ਗੀਤਾਂ ਦੀ ਲਿਸਟ ਵਿੱਚ ਅਮਰਜੋਤ ਅਤੇ ਅਮਰ ਸਿੰਘ ਚਮਕੀਲਾ ਜੀ ਦੀ ਆਵਾਜ਼ 'ਚ ਰਿਕਾਰਡ ਧਾਰਮਿਕ ਗੀਤ ਤਲਵਾਰ ਮੈਂ ਕਲਗੀ ਧਰਦੀ ਹਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਰੂਪੀਆਂ ਵਾਲੀ ਸਾਧਿਕ ਘੁੱਦੂ ਵਾਲਾ ਵਿੱਚ ਅਮਰਜੋਤ ਦੀ ਦਲੇਰੀ ਦੀਆਂ ਸਿਫਤਾਂ ਅੱਜ ਵੀ ਕੀਤੀਆਂ ਜਾਂਦੀਆਂ ਹਨ। ਰੂਪੀਆਂ ਵਾਲੀ ਅਖਾੜੇ ਸਮੇਂ ਜਿਸ ਕਮਰੇ ਵਿੱਚ ਅਮਰਜੋਤ ਅਤੇ ਚਮਕੀਲਾ ਤਿਆਰ ਹੋਏ ਸਨ
ਉਸੇ ਕਮਰੇ ਵਿੱਚ ਉਸ ਸਮੇਂ ਦਿਲਸ਼ਾਦ ਅਖਤਰ ਤੇ ਲਾਗਲੇ ਪਿੰਡਾਂ 'ਚ ਆਪਣੀ ਸ਼ੂਟਿੰਗ ਕਰਨ ਆਏ ਵਰਿੰਦਰ ਵੀ ਇਕੱਠੇ ਬੈੱਡ 'ਤੇ ਬੈਠੇ ਹੋਏ ਸਨ। ਇਹ ਚਾਰੇ ਹੀ ਗੋਲੀ ਦਾ ਸ਼ਿਕਾਰ ਹੋਏ ਸਨ ਅਤੇ ਚਾਰੇ ਹੀ ਅੱਜ ਇਸ ਦੁਨੀਆਂ 'ਚ ਨਹੀਂ ਹਨ। ਜਗਦੇਵ ਸਿੰਘ ਜੱਸੋਵਾਲ ਨੇ ਅਮਨਜੋਤ ਦੀ ਮੌਤ ਤੋਂ ਬਾਅਦ ਕਿਹਾ ਸੀ ਕਿ ਰੱਬ ਸਾਨੂੰ ਇਹੋ ਜਿਹੀ ਧੀ ਦੇਵੇ ਜਿਹਨੇ ਆਪਣੇ ਪਤੀ ਤੋਂ ਪਹਿਲਾਂ ਸੀਨੇ 'ਚ ਗੋਲੀ ਖਾਧੀ। ਚਮਕੀਲਾ ਜੀ ਦੇ ਪਹਿਲੇ ਵਿਆਹ ਤੋਂ ਪੈਦਾ ਹੋਈ ਬੇਟੀ ਰਾਜੂ ਜੋ ਉਸ ਸਮੇਂ ਸਕੂਲ ਵਿੱਚ ਪੜ੍ਹਦੀ ਸੀ, ਉਸਨੂੰ ਇੱਕ ਦਿਨ ਜਦੋਂ ਚਮਕੀਲਾ ਜੀ ਦੇ ਡੈਡੀ ਸੱਤੋਵਾਲ ਤੋਂ ਲੁਧਿਆਣਾ ਮਿੰਨੀ ਬੱਸ 'ਚ ਲੈ ਕੇ ਆ ਰਹੇ ਸਨ, ਬੱਸ ਵਿੱਚ ਅਮਰਜੋਤ ਦਾ ਗਾਇਆ ਧਾਰਮਿਕ ਗੀਤ ਲੈ ਲਓ ਚੁੰਨੀਆਂ ਸਿਰਾਂ 'ਤੇ ਸੁਣ ਕੇ ਉਹ ਰੋਣ ਲੱਗ ਪਏ ਸਨ। ਉਸ ਸਮੇਂ ਜਦੋਂ ਸਾਰੇ ਲੋਕ ਰੋਣ ਦਾ ਕਾਰਨ ਪੁੱਛਣ ਲੱਗੇ ਤਾਂ ਇੱਕ ਨੇ ਕਿਹਾ ਕਿ ਇਹ ਤਾਂ ਚਮਕੀਲੇ ਦਾ ਪਿਓ ਹੈ ਅਤੇ ਅਮਰਜੋਤ ਦਾ ਸਹੁਰਾ। ਅਮਰਜੋਤ ਇੱਕ ਇੱਜ਼ਤਦਾਰ ਪਰਿਵਾਰ ਦੀ ਸ਼ਮੀਲੀ ਦੇ ਸੁੰਦਰ ਲੜਕੀ ਸੀ। ਘੱਟ ਬੋਲਣਾ, ਕਦੇ ਕਿਸੇ ਵੱਲ ਅੱਖ ਚੱਕ ਕੇ ਨਾ ਵੇਖਣਾ, ਘੱਟ ਫੈਸ਼ਨ ਕਰਨਾ, ਕਿਸੇ ਨਾਲ ਫਾਲਤੂ ਗੱਲ ਨਾ ਕਰਨਾ ਉਸਦੇ ਸੁਭਾਅ ਵਿੱਚ ਸ਼ਾਮਲ ਸੀ। ਆਪਣੇ ਸਮੇਂ ਦੀਆਂ ਸਾਰੀਆਂ ਸਮਕਾਲੀ ਗਾਇਕਾਵਾਂ ਨਾਲੋਂ ਉਹ ਬੇਹੱਦ ਸੋਹਣੀ ਦਿਸਦੀ ਸੀ। ਗਾਇਕਾਵਾਂ 'ਚੋਂ ਅਮਰਜੋਤ ਨੂੰ ਸਭ ਤੋਂ ਜ਼ਿਆਦਾ ਜਗਮੋਹਨ ਕੌਰ ਪਸੰਦ ਕਰਦੀ ਸੀ। ਸੋਹਣੀ ਦਿੱਖ ਵਾਲੀ ਅਮਰਜੋਤ ਉਤਾਂਹ ਨੂੰ ਚੁੱਕ ਕੇ ਜੂੜਾ ਕਰਿਆ ਕਰਦੀ ਸੀ। ਸ਼੍ਰੀ ਦੇਵੀ ਦੀ ਫਿਲਮ ਭਗਤ ਕੀ ਆਵਾਜ਼ ਵਿੱਚ ਸ਼੍ਰੀ ਦੇਵੀ ਵੱਲੋਂ ਬਾਕੀ ਅਦਾਕਾਰਾਂ ਨਾਲੋਂ ਹਟ ਕੇ ਪਾਏ ਗਏ ਵੱਖਰੇ ਸੂਟਾਂ ਵਾਲੇ ਫੈਸ਼ਨ ਵਾਂਗ ਅਮਰਜੋਤ ਦੇ ਸੂਟ ਵੀ ਸਮਕਾਲੀ ਗਾਇਕਾਵਾਂ ਨਾਲੋਂ ਵੱਖਰੇ ਹੁੰਦੇ ਸੀ। ਜਗਮੋਹਨ ਕੌਰ ਅਮਰਜੋਤ ਨੂੰ ਸ਼੍ਰੀ ਦੇਵੀ ਕਹਿ ਕੇ ਬੁਲਾਇਆ ਕਰਦੀ ਸੀ। ਰਿਕਾਰਡਿੰਗ ਵੀ ਦੋਵਾਂ ਦੀ ਬਾਕੀ ਗਾਇਕਾਂ ਜੋੜੀਆਂ ਨਾਲੋਂ ਵੱਖਰੀ ਹੁੰਦੀ ਸੀ ਅਤੇ ਰੈਪਰ ਅਤੇ ਫੋਟੋ ਵੀ ਦੋਵਾਂ ਦੀ ਬਾਕੀ ਕਲਾਕਾਰਾਂ ਨਾਲੋਂ ਵੱਖਰੀ ਲੱਗਦੀ ਸੀ। ਅਮਰਜੋਤ ਦਾ ਸਰੀਰ ਭਾਵੇਂ ਗੁੰਦਵਾਂ ਸੀ ਪਰ ਉਹ ਜੀਨਸ ਅਤੇ ਟੀ ਸ਼ਰਟ ਨਾਲ ਵੀ ਪੂਰੀ ਫੱਬਦੀ ਸੀ। ਅਖਾੜਿਆਂ ਸਮੇਂ ਸਿਰ 'ਤੇ ਚੁੰਨੀ 'ਤੇ ਰੱਖਣੀ ਲੈ ਕੇ ਰੱਖਣੀ ਅਤੇ ਉਸਨੂੰ ਅੱਜ ਦੀਆਂ ਗਾਇਕਾਵਾਂ ਨਾਲੋਂ ਵੱਖ ਕਰਦਾ ਹੈ। ਚਮਕੀਲਾ ਚਿੱਟੀ ਸ਼ਰਟ ਅਤੇ ਪੈਂਟ ਪਾਉਣ ਦਾ ਸ਼ੌਕੀਨ ਸੀ। ਇੱਕ ਸਮੇਂ ਤਾਂ ਉਸਨੇ ਅਮਿਤਾਭ ਬੱਚਨ ਵਾਂਗ ਆਪਣੇ ਵਾਲਾਂ ਦਾ ਸਟਾਈਲ ਵੀ ਬਦਲ ਲਿਆ ਸੀ। ਮਸ਼ਹੂਰ ਗਾਇਕਾ ਰਣਜੀਤ ਕੌਰ ਤਾਂ ਚਮਕੀਲੇ ਨੂੰ ਲੰਬੂ ਕਹਿ ਕੇ ਬੁਲਾਇਆ ਕਰਦੀ ਸੀ। ਆਪਣੇ ਸਮੇਂ ਦੇ ਮੁੱਖ ਮੰਤਰੀ ਬੇਅੰਤ ਸਿੰਘ ਜੋ ਉਸ ਸਮੇਂ ਚੇਅਰਪਰਸਨ ਹੋਇਆ ਕਰਦੇ ਸੀ, ਉਹ ਚਮਕੀਲੇ ਨੂੰ 100 ਰੁਪਈਏ ਦਾ ਨੋਟ ਦੇ ਕੇ ਬਾਬਾ ਤੇਰਾ ਗਾਣਾ ਧਾਰਮਿਕ ਸੁਣਿਆ ਕਰਦੇ ਸਨ। ਇਹ ਬਦਕਿਸਮਤੀ ਜਿਸ ਸਮੇਂ ਬੇਅੰਤ ਸਿੰਘ ਮੁੱਖ ਮੰਤਰੀ ਬਣਿਆ ਉਸ ਸਮੇਂ ਅਮਰਜੋਤ ਅਤੇ ਚਮਕੀਲਾ ਇਸ ਦੁਨੀਆਂ ਵਿੱਚ ਨਹੀਂ ਸਨ ਤਾਂ ਉਹਨਾਂ ਨੂੰ ਅੱਗੇ ਹੋਰ ਵੀ ਪ੍ਰਾਪਤੀਆਂ ਮਿਲਣੀਆਂ ਸਨ। ਮਸ਼ਹੂਰ ਗਾਇਕਾਵਾਂ ਪਰਮਿੰਦਰ ਸੰਧੂ, ਕੁਲਦੀਪ ਕੌਰ, ਸੁਖਵੰਤ ਸੁੱਖੀ ਅਤੇ ਅਮਰ ਨੂੜੀ ਦਾ ਅਮਰਜੋਤ ਨਾਲ ਭੈਣਾਂ ਵਾਂਗ ਪਿਆਰ ਸੀ। ਅਮਰਜੋਤ ਭਾਵੇਂ ਪਾਕਿਸਤਾਨੀ ਕਲਾਕਾਰਾਂ ਨੂੰ ਸੁਣਨਾ ਪਸੰਦ ਕਰਦੀ ਸੀ ਪਰ ਦੋਵਾਂ ਦਾ ਮਨਪਸੰਦ ਪੰਜਾਬੀ ਕਲਾਕਾਰ ਦਦਾਰ ਸੰਧੂ ਸੀ। ਪੰਜਾਬ ਦੇ ਕਲਾਕਾਰਾਂ 'ਚੋਂ ਸਿਰਫ ਦਦਾਰ ਸੰਧੂ ਦੀ ਟੇਪ ਜੋੜੀ ਜਦੋਂ ਚੁਬਾਰੇ ਚੜ੍ਹਦੀ ਹੀ ਉਹ ਕਾਰ 'ਚ ਲਗਾ ਕੇ ਸੁਣਿਆ ਕਰਦੇ ਸਨ। ਹਿੰਦੀ ਫਿਲਮ ਰਾਮ ਤੇਰੀ ਗੰਗਾ ਮੈਲੀ ਦੇ ਗੀਤਾਂ ਨੂੰ ਵੀ ਚਮਕੀਲਾ ਬਹੁਤ ਜ਼ਿਆਦਾ ਸੁਣਿਆ ਕਰਦਾ ਸੀ। ਇੱਕ ਵਾਰ ਅਮਰਜੋਤ ਅਤੇ ਚਮਕੀਲਾ ਜਦੋਂ ਬੰਬੇ ਵਿਸਾਖੀ 'ਤੇ ਪ੍ਰੋਗਰਾਮ ਕਰਨ ਗਏ ਸਨ ਤਾਂ ਉੱਥੇ ਧਰਮਿੰਦਰ ਅਤੇ ਦਾਰਾ ਸਿੰਘ ਨੇ ਦੋਵਾਂ ਨੂੰ ਸਨਮਾਨਿਤ ਕੀਤਾ ਸੀ ਅਤੇ ਦਾਰਾ ਸਿੰਘ ਨੇ ਕਿਹਾ ਸੀ ਕਿ ਇਸ ਪ੍ਰੋਗਰਾਮ 'ਚ ਪੰਜਾਬ 'ਚ ਭਾਵੇਂ ਕੋਈ ਹੋਰ ਗਾਇਕ ਜੋੜੀ ਆਵੇ ਨਾ ਆਵੇ ਪਰ ਸਾਨੂੰ ਅਮਰਜੋਤ ਅਤੇ ਚਮਕੀਲਾ ਜ਼ਰੂਰ ਆਉਣੇ ਚਾਹੀਦੇ ਹੈ। ਸੰਗੀਤ ਸਮਰਾਟ ਚਰਨਜੀਤ ਅਹੁਜਾ ਅਮਰਜੋਤ ਅਤੇ ਚਮਕੀਲੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸਨ। ਉਹ ਕਹਿੰਦੇ ਸਨ ਕਿ ਉਹ ਗੀਤਾਂ ਦੀ ਤਰਜ ਵੀ ਆਪ ਬਣਾਉਂਦਾ ਹੈ ਤਾਂ ਪਹਿਲਾਂ ਹੀ ਦੋਵੇਂ ਜ਼ਿਆਦਾ ਮਿਹਨਤ ਨਾਲ ਪੂਰੀ ਤਿਆਰੀ ਕਰਕੇ ਆਉਂਦੇ ਹਨ, ਇਸ ਕਰਕੇ ਗੀਤ ਵਿੱਚ ਸਾਡਾ ਕੋਈ ਬਹੁਤਾ ਯੋਗਦਾਨ ਨਹੀਂ ਹੁੰਦਾ, ਸਾਡੀ ਤਾਂ ਰਿਕਾਰਡ 'ਤੇ ਬਸ ਨਾਂ ਦੀ ਹੀ ਫੋਟੋ ਛਪਦੀ ਹੈ। ਜੇ ਅੱਜ ਸਾਰੀ ਦੁਨੀਆ ਅਮਰਜੋਤ ਅਤੇ ਚਮਕੀਲੇ ਦੀ ਸ਼ਦਾਈ ਹੈ ਤਾਂ ਇਹਨਾਂ ਗੱਲਾਂ ਕਰਕੇ ਹੀ ਹੈ। ਦੋਸਤੋ, ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ? ਮਿਲਦੇ ਹਾਂ ਅਗਲੀ ਜਾਣਕਾਰੀ ਨਾਲ।